ਬੱਚਾ ਹੈਗਾ ਦੋ ਮੁੰਡੇ ਨਾਲ ਤੇਜਿੰਦਰ ਸਿੰਘ ਗਰੇਵਾਲ ਪੱਲੇਵਾਲ ਦੇ ਅਲੀਵਰ ਗਰੇਵਾਲ ਨਹੀਂ ਸਰ ਤੇ ਉਹ ਹਰ ਸਾਲ ਕੈਂਪ ਲਾਉਂਦੇ ਆਪਣੇ ਮਤਲਬ ਕਿ ਆਪਣੇ ਬਜ਼ੁਰਗਾਂ ਯਾਦ ਦੇ ਵਿੱਚ ਤੇ ਬੱਚਾ ਮੁੰਡਾ ਹੈਗਾ ਉਹ ਹੁਣ 4 ਸਾਲ ਦਾ ਕੁੜੀ ਹੋ ਗਈ 12 13 ਸਾਲ ਦੀ ਹਾਂਜੀ ਉਹ ਹਰ ਸਾਲ ਬੱਚੇ ਲੈ ਕੇ ਆਉਂਦੇ ਮੇਰਾ ਹੁਣ ਇਹ ਕਨਸੈਪਟ ਹੈ ਵੀ ਨਿਊ ਜਨਰੇਸ਼ਨ ਜਿਹੜੀ ਹੈਗੀ ਹੈ ਨਾ ਨਵੀਂ ਜਨਰੇਸ਼ਨ ਜਿਹੜੀ ਹੈਗੀ ਹੈ ਉਹਨੂੰ ਸਾਡੀ ਸਾਰੀਆਂ ਚੀਜ਼ਾਂ ਦਾ ਇੰਨਾ ਜ਼ਿਆਦਾ ਨਹੀਂ ਗਿਆਨ ਨਹੀਂ ਹੈਗਾ ਸੋ ਮੈਂ ਸਪੈਸ਼ਲੀ ਜਵਾਨ ਨੂੰ ਕਿਹਾ ਮੈਂ ਕਿਹਾ ਇਹ ਬੱਚੇ ਆਏ ਆ ਕੈਂਪ 'ਚ ਸੇਵਾ ਕੇਅਰ ਕਰ ਰਹੇ ਸੀਗੇ ਵੀ ਸਾਰੇ ਪਿੰਡ ਦਾ ਰੌਣਕ ਰਾ ਸੋ ਉਹ ਤੇਜਵਿੰਦਰ ਨੇ ਸਾਰੇ ਦੋਨੋਂ ਬੱਚਿਆਂ ਨੂੰ ਜਿੱਥੇ 7 ਬਜ਼ੁਰਗ ਬੈਠੇ ਹੈ ਹੋਰ ਸਾਰੇ ਮਿਲਾਇਆ ਉਹਨਾਂ ਨੇ ਬਿਊਟੀਫੁਲ ਹੈਗੇ ਹਾਂਜੀ ਫਿਰ ਉਹ ਬੱਚਿਆਂ ਨੂੰ ਨਾ ਫਿਰ ਜਦੋਂ ਵਿਚਾਰ ਸੈਰੇਮਨੀ ਸੀਗੀ ਉਹਨਾਂ ਨੂੰ ਮਤਲਬ ਕਿ ਬੱਚਿਆਂ ਨੂੰ ਇਨਵੋਲਵ ਕੀਤਾ ਹੁਣ ਬੱਚਿਆਂ ਨੂੰ ਮੈਂ ਉਹਨਾਂ ਨੂੰ ਕੈਂਪ ਸੇਵਾ ਕੀਤੀ ਉਹਨਾਂ ਨੇ ਕੋਈ ਹੋਰ ਪ੍ਰੋਸੈਸ ਹੈ ਉਹਨਾਂ ਨੂੰ ਆਪਾਂ ਐਜ਼ ਏ ਵਲੰਟੀਅਰਸ਼ਿਪ ਦਾ ਸਰਟੀਫਿਕੇਟ ਦੇਣਾ ਉਹਨਾਂ ਨੂੰ ਹਾਂਜੀ ਮੈਂ ਕਿਹਾ ਤੁਸੀਂ ਜਾ ਕੇ ਨਾ ਆਪਣੇ ਜਦੋਂ ਉੱਥੇ ਜਾਓਗੇ ਕੈਨੇਡਾ ਜਾਓਗੇ ਤਾਂ ਐਟਲੀਸਟ ਆਪਣੇ ਜਿਹੜਾ ਸਕੂਲ 'ਚ ਟੀਚਰ ਹੋਊਗਾ ਉਹ ਅਸੀਂ ਵੀ ਆਪਾਂ ਇੰਡੀਆ ਗਏ ਸੀ ਵੀ ਆਪਾਂ ਉੱਥੇ ਵਲੰਟੀਅਰਸ਼ਿਪ ਕਰਕੇ ਹਾਂ ਜੋ ਰੈੱਡ ਕ੍ਰੋਸ ਵਾਲੇ ਕਰਾਉਂਦੇ ਨੇ ਮੈਂ ਇਸ ਤੋਂ ਬਾਅਦ ਵਲੰਟੀਅਰਸ਼ਿਪ ਕੀ ਹੋ ਸਕਦੀ ਹੈ ਹਾਂਜੀ ਠੀਕ ਹੈ ਨਾ ਇਹ ਜੇ ਤੁਸੀਂ ਇੱਦਾਂ ਤੁਸੀਂ ਆਪਣਾ ਇੱਥੇ ਹੈਰੀਟੇਜ ਸੰਭਾਲ ਕੇ ਰੱਖਿਆ ਹੋਇਆ ਤੁਸੀਂ ਆਪਣਾ ਵਿਰਾਸਤ ਸੰਭਾਲ ਕੇ ਰੱਖੀ ਹੋਈ ਹੈ ਆਪਾਂ ਆਉਣ ਵਾਲੇ ਟਾਈਮ 'ਚ ਔਫਰ ਕਰੀਏ ਤੁਹਾਡੇ ਕੈਨੇਡਾ ਦੇ ਵਿੱਚ 2-4-6 ਮਹੀਨੇ ਪਹਿਲਾਂ ਕਹਿ ਦਈਏ ਵੀ ਆਪਾਂ ਤੁਹਾਡਾ ਰੁਪਇਆ ਖਰਚਾਂਗੇ ਚਾਹੇ ਇੰਡੀਅਨ ਹੈਗੇ ਆ ਚਾਹੇ ਬਾਹਰਲੇ ਨੈਸ਼ਨਲ ਦੇ ਹੈਗੇ ਆ ਵੀ ਤੁਸੀਂ ਵਲੰਟੀਅਰਸ਼ਿਪ ਜੇ ਕਰਨੀ ਆ ਵੀ ਸਾਡੇ ਨਾਲ ਚੱਲੋ ਨਾਲੇ ਸਾਡਾ ਕਲਚਰ ਦੇਖੋ ਨਾਲੇ ਸੇਵਾ ਕਿੱਦਾਂ ਹੁੰਦੀ ਹੈਗੀ ਹੈ ਉਹ ਦੇਖੋ ਸੋ ਨਵੀਂ ਜਨਰੇਸ਼ਨ ਨੂੰ ਇੱਦਾਂ ਪਿਆਰ ਨਾਲ ਜੇ ਜੋੜਾਂਗੇ ਨਾ ਆਪਾਂ ਇੱਦਾਂ ਕਰਕੇ ਉਹਨਾਂ ਨੂੰ ਪਤਾ ਚੱਲੂ ਨਹੀਂ ਉਹ ਕਹਿਣਗੇ ਸ਼ਾਇਦ ਤੁਹਾਡਾ ਕੰਮ ਹੈ ਤੁਹਾਡਾ ਤੁਹਾਡਾ ਆਪਣਾ ਪਿੰਡ ਹੈ ਜੀ ਤੁਸੀਂ ਜਾਓ ਉਹਨਾਂ ਝੱਟ ਕਹਿ ਦੇਣਾ ਮੈਂ ਮੁੰਡੇ ਨੂੰ ਛੋਟੇ ਜਵਾਕ ਨੂੰ ਪੁੱਛਿਆ ਮੈਂ ਕਿਹਾ ਕਿੱਥੋਂ ਦਾ ਤੈਨੂੰ ਉਹਨੂੰ ਇਹ ਕਿ ਬੱਚੇ ਤਾਂ ਬੱਚੇ ਹੁੰਦੇ ਕਹਿੰਦਾ ਮੈਨੂੰ ਕੈਨੇਡਾ ਪਸੰਦ ਹੈ ਇੰਡੀਆ ਨਹੀਂ ਪਸੰਦ ਹੈ ਚੀਜ਼ ਉਹ ਬੱਚੇ ਨੂੰ ਪਿਆਰ ਦੇ ਨਾਲ ਉਹਨੂੰ 4 ਸਾਲ ਦਾ ਬੱਚਾ ਹੈਗਾ ਉਹਨੂੰ ਆਪਾਂ ਮੋਮੈਂਟੋ ਉਹਨਾਂ ਸਰਟੀਫਿਕੇਟ ਦੇਣਾ ਉਹਦੇ ਟੀਚਰ ਨਾਲ ਗੱਲ ਕਰਨੀ ਹੈਗੀ ਸੋ ਸਾਡਾ ਫਰਜ਼ ਬਣਦਾ ਵੀ ਆਪਾਂ ਜਿਹੜੀ ਨਵੀਂ ਜਨਰੇਸ਼ਨ ਹੈ ਨਾ ਉੱਥੇ ਰਹਿ ਰਹੀ ਜਿਹੜੀ ਉਹਨੂੰ ਇੰਨਾ ਕੁ ਭਾਵਨਾ ਪੈਦਾ ਕਰੀਏ ਸਿੱਧਾ ਕਹਾਂਗੇ ਭਾਸ਼ਣ ਦੇਵਾਂਗੇ ਨਹੀਂ ਮੰਨਣਾ ਉਹਨਾਂ ਨੇ ਲੈਕਚਰ ਨਹੀਂ ਸੁਣ ਕੇ ਰਾਜੀ ਹੋ ਜੇ ਤੁਹਾਡਾ ਆਹ ਮਾਹੌਲ ਦੇਖਣਗੇ ਨਾ ਜਦੋਂ ਆਹ ਮਾਹੌਲ ਦੇਖਣਾ ਉਹਨੇ ਵੀ ਘਰ ਇੱਦਾਂ ਹੁੰਦੇ ਸੀਗੇ ਸੋ ਇਹ ਜਿਹੜਾ ਨਾ ਆਪਾਂ ਵੀ ਪਾਰਟ ਹੈਗਾ ਆਪਾਂ ਇਹਦੇ 'ਚ ਵੀ ਪਾਰਟ ਇਹ ਵੀ ਇੱਕ ਸੇਵਾ ਹਾਂਜੀ ਮੇਰੇ ਵੱਲੋਂ ਇਹ ਹੈ ਵੀ ਭਾਈ ਸਾਹਿਬ ਜੇ ਆਪਾਂ ਰਲ ਕੇ ਕਿਉਂ ਆਪਾਂ ਇੱਥੇ ਜ਼ਮੀਨੀ ਪੱਧਰ ਜੁੜੇ ਹੋਏ ਹਾਂ ਆਪਾਂ ਜ਼ਮੀਨੀ ਪੱਧਰ ਜੁੜੇ ਸਾਨੂੰ ਲੋਕ ਸਮਾਜ ਬਾਰੇ ਪਤਾ ਹੈ ਆਪਾਂ ਕਹਿੰਦੇ ਵੀ ਘੱਟ ਕੋਸਟ ਦੇ ਵਿੱਚ ਅੱਛੇ ਤੋਂ ਅੱਛਾ ਜੋ ਆਪਾਂ ਕਰ ਸਕਦੇ ਹਾਂ ਆਪਾਂ ਚਲੀ ਜ਼ਰੂਰੀ ਨਹੀਂ ਆਪਾਂ ਬਹੁਤ ਜ਼ਿਆਦਾ ਪੈਸਾ ਖਰਚ ਕੇ ਆਪਾਂ ਕਰਨਾ ਚਲੀ ਸਾਨੂੰ ਗਰਾਊਂਡ ਰੈਡੀ ਦਾ ਪਤਾ ਹੈਗਾ ਚਲੀ ਹਾਂਜੀ ਕੋਈ ਨਾ ਟੀਮ ਨਾਲ ਜੋੜੋ ਆਪਾਂ ਘੱਟੋ ਘੱਟ ਪੰਜਾਬੀ ਵਿਰਾਸਤ ਜਿਹੜੀ ਹੈ ਸੇਵਾ ਹੁੰਦੀ ਕੀ ਹੈ ਕਿਹਦੀ ਸੇਵਾ ਕਰਨੀ ਮਾਲਕ ਕਿਵੇਂ ਸਾਨੂੰ ਕਰਾਉਣੀ ਹੈ ਹਾਂਜੀ ਉਹ ਆਪਾਂ ਰਲ ਕੇ ਸੰਗਤ ਨੂੰ ਹੋਣੀ ਹੈ ਜੋ ਦੱਸਦੇ ਸੀ ਬਈ ਆਪਣਾ ਪੰਜਾਬ ਦੇ ਵਿੱਚ ਕਹਿੰਦੇ ਜਿਹੜਾ ਮੈਂ ਅਬਜ਼ਰਵ ਕੀਤਾ ਹੈਪੇਟਾਈਟਿਸ ਵਗੈਰਾ ਬਹੁਤ ਜ਼ਿਆਦਾ ਕਾਮਨ ਹੋ ਚੁੱਕੀ ਹੈ ਅਤੇ ਤਾਂ ਕਿ ਲੋਕਾਂ ਨੂੰ ਅਵੇਅਰ ਕੀਤਾ ਕਰਾਇਆ ਜਾਵੇ ਕੋਈ ਪਾਣੀ ਵਗੈਰਾ ਇਹਦਾ ਕਿਵੇਂ ਪਿਓਰੀਫਾਈ ਕਰਨਾ ਹੈ ਆਪਾਂ ਕਹਿੰਦੇ ਪਿੰਡਾਂ ਦੇ ਵਿੱਚ ਰਹਿ ਕੇ ਪਿੰਡਾਂ ਨੂੰ ਸਿਖਾ ਸਕਦੇ ਹਾਂ ਜਿਹੜੀ ਡਾਕਟਰ ਸਾਹਿਬ ਇਸ ਵੇਲੇ ਜ਼ਰੂਰਤ ਹੈ ਨਾ ਸ਼ਹਿਰਾਂ 'ਚ ਸਿਹਤ ਸੇਵਾਵਾਂ ਬਹੁਤ ਨੇ ਲੋੜ ਹੀ ਰੂਰਲ ਏਰੀਏ ਦੀ ਹੈ ਸਾਡੀ ਜਿਹੜੀ ਅਵੇਅਰਨੈਸ ਹੈ ਇਸ ਗੱਲ 'ਤੇ ਹੋਣੀ ਚਾਹੀਦੀ ਹੈ ਵੀ ਰੂਰਲ ਏਰੀਏ ਜਿਹੜੇ ਨੇ ਜਾਂ ਜਿਹੜੇ ਏਰੀਏ ਬਿਲਕੁਲ ਹੀ ਰਿਮੋਟ 'ਚ ਨੇ ਉੱਥੇ ਸੇਵਾ ਚਾਹੀਦੀ ਹੈ ਸ਼ਹਿਰਾਂ 'ਚ ਕਸਬਿਆਂ 'ਚ ਤਾਂ ਹੁਣ ਅੱਜ ਕਿਸੇ ਕਮੀ ਨਹੀਂ ਹੈ ਹਰ ਬੰਦਾ ਅੱਛਾ ਦੂਜੀ ਗੱਲ ਹੈਗੀ ਵੀ ਜਿਹੜਾ ਬੰਦਾ ਅਫੋਰਡ ਨਹੀਂ ਕਰਦਾ ਸਮੱਸਿਆ ਉਹਦੇ ਲਈ ਹੈ ਜਿਹਦੇ ਕੋਲ ਕਾਰ ਹੈ ਪਿੰਡ 'ਚ ਭਾਵੇਂ ਉਹਨੇ ਕੋਈ ਸਮੱਸਿਆ ਆਈ ਉਹਨੇ 24 ਘੰਟੇ ਜਦੋਂ ਮਰਜ਼ੀ ਲੋੜ ਪਈ ਚੱਕਿਆ ਸ਼ਹਿਰ ਵੱਲ ਮੂੰਹ ਚੱਕਣਾ ਭੱਜਣਾ ਉੱਥੇ ਜਿਹੜਾ ਗਰੀਬ ਹੈ ਨਹੀਂ ਅਫੋਰਡ ਕਰਦਾ ਸਾਡੀ ਸੇਵਾ ਉੱਥੇ ਪਹੁੰਚਣੀ ਚਾਹੀਦੀ ਹੈ ਐਟਲੀਸਟ ਜਿਹੜਾ ਬੰਦਾ ਅਸੀਂ ਆਈਡੈਂਟੀਫਾਈ ਕਰ ਲਈ ਵੀ ਆਹ ਏਰੀਏ ਨੇ ਰਿਮੋਟ ਏਰੀਏ ਨੇ ਜਿੱਥੇ ਡਾਕਟਰਾਂ ਦੀ ਸੇਵਾਵਾਂ ਘੱਟ ਨੇ ਬਟ ਜਿਹੜਾ ਜਿਸ ਤਰ੍ਹਾਂ ਤੁਸੀਂ ਕਰ ਰਹੇ ਹੋ ਜਾਂ ਆਪਾਂ ਚਾਹੁੰਦੇ ਹਾਂ ਵੀ ਇੱਥੇ ਜੋ ਹੋਣਾ ਚਾਹੀਦਾ ਉਹ ਰਿਮੋਟ ਏਰੀਆ ਐਜ਼ ਵੈਲ ਐਜ਼ ਜਿਹੜੇ ਵੀ ਸਾਡੇ ਏਰੀਏ ਪਿੰਡਾਂ ਦੇ ਵਿੱਚ ਨੇ ਉੱਥੇ ਹੋਣਾ ਚਾਹੀਦਾ ਬਾਕੀ ਜਿਵੇਂ ਤੁਸੀਂ ਹੁਣ ਕਹਿੰਦੇ ਹੋ ਵੀ ਚੌਕੀਦਾਰ ਦਾ ਕੰਮ ਹੋਕਾ ਦੇਣਾ ਜਾਗਦੇ ਰਹੋ ਹਾਂਜੀ ਸਾਡਾ ਕੰਮ ਹੈ ਅਸੀਂ ਜਾਗਦੇ ਰਹੋ ਬਾਕੀ ਚੋਰ ਨੇ ਚੋਰੀ ਵਾਲਾ ਕੰਮ ਕਰ ਜਾਣਾ ਸਾਧ ਨੇ ਸਾਧ ਵਾਲਾ ਕਰ ਜਾਣਾ ਸਾਡੀ ਸੇਵਾ ਜਿਹੜੀ ਜੇ ਗੁਰੂ ਨੇ ਸਾਨੂੰ ਦਿੱਤੀ ਹੈ ਜਾਂ ਸਾਨੂੰ ਉਦਮ ਦਿੱਤਾ ਤਾਂ ਸਾਨੂੰ ਕਰਨੀ ਚਾਹੀਦੀ ਹੈ ਤਾਂ ਮੇਰੇ ਮੈਂ ਇਹਦੇ ਰਾਹੀਂ ਇਹਨਾਂ ਨੂੰ ਪੁੱਛਣਗੇ ਇੱਕ ਵੀ ਅਸੀਂ ਆਪ ਜਾਤਾ ਇਹਨਾਂ ਦੇ ਇੱਕ ਵੀ ਨਿਗਾਹ ਖੇਰੀ ਖਰਾਬ ਹੋਈ ਹੋਈ ਰੋਜ਼ ਇਹ 100 ਬੰਦੇ ਦਾ ਸਾਜੀ ਕਰਦੇ ਹਾਂ 100 ਬੰਦੇ
जी वाहे खालसा वाहेगुरु जी की फतेह। बहुत बहुत धन्यवाद है सारे जो अपने चल के तुसी आए हो, तो स्पैशली धन्यवाद अपने डॉक्टर साहब का जिन्होंने इन्ना कीमती समा कढ़ के इस बार दर्शन दिते ते मरीजां नूं आप देखिया इहदा, ते बहुत बहुत धन्यवाद है तुहाडा सारिआं दा। ते बस यही है अपना वाहिगुरू करे इन्हां नूं हिम्मत बख्शे, अपन सारे हिम्मत बख्शे, अपना हॉस्पिटल चलता रहे। मैं तो पिंड वालों नूं भी यही कहना चाहुंदी सीगी कि वाहिगुरू सारिआं नूं समत बख्शे, इहदा लाहा लै सकण, तां कि आपां सारे ही शहरां विच धक्के खाण नालों इन्ने पैसे पट्टण नालों आपां आपदे घर च अपने हैगा एदा वड्डा इन्ना सोहणा हॉस्पिटल बणिआ इन्ना एडवांटेज आपां इह जरूर सारिआं नूं बेनती है कि आपां इहदा लाहा लईए। तो डॉक्टर साहब इस तरह अपने आपां अगे तो भी अपना संडे नूं कैंप रख्या करना तां कि वह आ के इस दर्शन दिंदे रहण ते आपदी सेवा हत्थी करन। बहुत बहुत धन्यवाद है सारिआं दा। डॉक्टर साहब उन्होंने एक गल तुहाडे नाल सांझी कीती सी कि आपां इह विरासत नूं सांभ के रखण की कोशिश की, 1936 दा घर बणिआ, ये घर तां बणिआ सामने मेरा बच्चा नील बैठा, उहदी वाइफ सुशीला ते इहदे तिन्ने बच्चे ने आए अंकित, उह पग बरन लग गया, साडी पग लैंदी जांदी उह पग बरन लग गया, इह घर नूं सांभदा। मैं इहनां नूं कहिंदा हुंदा इह तुहाडा घर है, क्योंकि असीं तां इत्थे 6 हफ्ते लई आउंदे जां मैक्सीमम 2 महीने, अज तक आए नहीं 50 साल, ते इह बच्चे घर सांभदे, इहनां दा घर बणा के दित्ता, वाशरूम इहनां दी, किचन सब कुछ इहनां दा, ਅਸੀਂ ਤਾਂ ਇਹਨਾਂ ਕੋਲ ਮਿਲਣ ਆਉਂਦੇ ਹਾਂ ਅਤੇ ਤੁਹਾਨੂੰ ਨਗਰਾਂ ਨੂੰ ਮਿਲਣਾ, ਤੁਸੀਂ ਪਲੀਜ਼ ਡਾਕਟਰ ਸਾਹਿਬ ਨੂੰ, ਠੀਕ ਹੈ, ਥੈਂਕ ਯੂ। ਜੋ ਆਪਾਂ ਫੁੱਲ ਮਾਲਾ ਦੇ ਊਟ ਲੈਂਦੇ ਆਪਾਂ ਇਹ ਅਰਦਾਸ ਕਰੀਏ ਸਭ ਨੂੰ, ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ।